हाँ जी वीरो, ट्रैक्टर मेला यूट्यूब चैनल 'ਚ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਲਾਲ ਰੰਗ ਦੇ ਬਟਨ ਨੂੰ ਦੱਬ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ ਤਾਂ ਕਿ ਸਾਡੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਤੇ ਨਾਲ ਹੀ ਆ ਸਾਡਾ WhatsApp ਨੰਬਰ ਹੈ ਜੀ 9877988446। ਇਹਦੇ ਉੱਤੇ ਤੁਸੀਂ ਆਪਣੀ ਮਸ਼ੀਨਰੀ, ਪਲਾਟ, ਕੋਠੀਆਂ, ਜ਼ਮੀਨ ਦੀ 5 ਤੋਂ 7 ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp ਨੰਬਰ ਤੇ ਸਾਰੀ ਜਾਣਕਾਰੀ ਦੇ ਕੇ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ ਚੈਨਲ ਤੇ ਲਗਾ ਦੇਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਹੈ 16/7 ਦੀ ਹੈ, 2.5 ਫੁੱਟ ਬਿੱਡ ਹੈ, ਫੁੱਲ ਹੈਵੀ ਹੈ, ਰੇਟ 2,30,000, 98,141,6233। ਇਸ ਨੰਬਰ ਤੇ ਫੋਨ ਕਰਕੇ ਟਰਾਲੀ 16/7 ਦੀ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਲੁੱਬੀ ਕੰਪਨੀ ਦੀ ਮੋਟਰ ਵਿਕਾਊ ਹੈ 10 HP ਦੀ, 14,000, ਰੇਟ ਓਕੇ ਕੰਡੀਸ਼ਨ, ਏਰੀਆ ਗਾਜੀਆਣਾ ਮੋਗਾ, 8728819619। ਇਸ ਨੰਬਰ ਤੇ ਫੋਨ ਕਰਕੇ ਤੁਸੀਂ 10 HP ਦੀ ਮੋਟਰ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਜੀ 2 ਕਨਾਲਾ ਜਗ੍ਹਾ ਵਿਕਾਊ ਆ ਸੁਖਲੱਦੀ ਤੋਂ ਬਾਗਾ ਵਾਲੀ ਸੜਕ ਤੇ, ਜ਼ਿਲ੍ਹਾ ਬਠਿੰਡਾ, 98,145,80,995, 62,834,75,686 ਇਹਨਾਂ ਨੰਬਰਾਂ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਗੇ ਮੈਸੀ 9,000 ਟਰੈਕਟਰ ਵਿਕਾਊ ਆ 2013 ਮਾਡਲ ਹੈ, PV ਨੰਬਰ ਹੈ, ਰੇਟ 3,80,000, ਏਰੀਆ ਗੁਰਦਾਸਪੁਰ, 99,885,33,165। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜਨ ਗੱਡੀ ਵਿਕਾਊ ਆ 2004 ਮਾਡਲ ਹੈ, ਏਰੀਆ ਭਾਈ ਬਖਤੌਰ, 78,375 68,547। ਇਸ ਨੰਬਰ ਤੇ ਫੋਨ ਕਰਕੇ ਗੱਡੀ ਬਾਰੇ ਜਾਣਕਾਰੀ ਲੈ ਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਸਵਰਾਜ 855 ਟਰੈਕਟਰ ਵਿਕਾਊ ਆ 2016 ਲਾਸਟ ਮਾਡਲ ਹੈ, ਏਰੀਆ ਰਾਮਪੁਰ यूपी, रेट 5,97,614,26,119। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ 5 ਤੋਂ 10 ਕਿੱਲੇ ਜ਼ਮੀਨ ਚਾਹੀਦੀ ਹੈ, 5 ਤੋਂ 10 ਕਿੱਲੇ ਜ਼ਮੀਨ ਚਾਹੀਦੀ ਹੈ, ਏਰੀਆ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਨੇੜੇ ਗ੍ਰੀਨਵੁੱਡ ਵੈਸ਼ਨੂ ਢਾਬੇ ਦੇ ਨੇੜੇ ਮਿਲ ਜਾਵੇ ਜਾਂ ਕੋਈ ਮੈਰਿਜ ਪੈਲਸ ਮਿਲ ਜਾਵੇ। 94,191 81,028, ਦੂਜਾ ਜੀ 78,895 48,546 ਇਹਨਾਂ ਨੰਬਰਾਂ ਸੰਪਰਕ ਕਰੋ। ਅੱਗੇ ਹੈ ਜੀ 45 ਫਾਰਮ ਟਰੈਕਟਰ ਵਿਕਾਊ 2013 ਮਾਡਲ ਹੈ, ਡਿਸਟ੍ਰੀਬਿਊਟਰ ਡਬਲ ਪਾਵਰ ਸਟੀਅਰਿੰਗ, ਏਰੀਆ ਜੀ ਪਿੰਡ ਸਾਧੂਵਾਲਾ ਸਿਰਸਾ, ਰੇਟ 3,90,000, 70,154, 23,425। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਹੈ ਜੀ ਪੂਰੀ ਟੌਪ ਕੰਡੀਸ਼ਨ ਕੋਠੀ ਵਿਕਾਊ ਹੈ 60 ਮਰਲੇ ਜਗ੍ਹਾ 'ਚ, ਏਰੀਆ ਜੀ ਪਿੰਡ ਗਿੱਲ ਨੇੜੇ ਮੁਦਕੀ ਫਿਰੋਜ਼ਪੁਰ, 98,140,10,237। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਜੀ ਲੋਗਨ ਗੱਡੀ ਵਿਕਾਊ ਆ 2009 ਮਾਡਲ ਹੈ ਜੀ, ਰੇਟ 1,50,000, ਏਰੀਆ ਜੀ ਪਿੰਡ ਘੁੱਦਾ ਬਠਿੰਡਾ, 81,948,62,613। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਅੱਗੇ ਜੀ ਦੂਜੇ ਸੂਏ ਗਾਂ ਵਿਕਾਊ ਆ ਸੱਜਰ ਸੂਈ ਆ, ਦੁੱਧ 13 ਲੀਟਰ, ਏਰੀਆ ਗੁਰਾਇਆ, ਰੇਟ 79,865,24,373। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਆਈਸ਼ਰ 241 NC ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ 1999, ਰੇਟ 1,35,000, HR 24 ਨੰਬਰ, ਏਰੀਆ ਜੀ ਡਾਬੋ ਵਾਲੀ ਸਿਰਸਾ, 87,085,13,331। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਜੀ ਸਵਰਾਜ 744 ਟਰੈਕਟਰ ਵਿਕਾਊ ਹੈ, ਮਾਡਲ 2016, PV ਨੰਬਰ, ਰੇਟ 3,90,000, 94,171 48,607। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਹੈਪੀ ਸੀਡਰ ਵਿਕਾਊ ਆ 2018 ਮਾਡਲ ਹੈ, ਸਿਰਫ ਇੱਕ ਵਾਰੀ 7 ਕਿੱਲੇ ਬੀਜੇ ਨੇ, 98,721 40,829। ਇਸ ਨੰਬਰ ਤੇ ਫੋਨ ਕਰਕੇ ਹੈਪੀ ਸੀਡਰ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਘੋੜੀ ਵਿਕਾਊ ਹਾਈਟ 61 ਇੰਚ, ਏਜ 43 ਮਹੀਨੇ, ਰੇਟ 1,30,000, ਏਰੀਆ ਜੀ ਐਲਨਾਬਾਦ ਸਿਰਸਾ, 98,967,013,07। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਅੱਗੇ ਜੀ ਡਬਲ ਡੋਰ ਫ੍ਰਿਜ ਵਿਕਾਊ ਆ 261 ਲੀਟਰ ਦਾ, ਮਾਡਲ 2015, ਰੇਟ 15,000, ਏਰੀਆ ਜੀ ਭਮੌਰ ਬੱਸੀ ਪਠਾਣਾ ਫਤਿਹਗੜ੍ਹ ਸਾਹਿਬ, 84,870,067। ਅੱਗੇ ਹੈ ਜੀ ਬੁਲਟ ਵਿਕਾਊ ਆ 2007 ਮਾਡਲ, HR ਨੰਬਰ, ਰੇਟ 70,000, ਏਰੀਆ ਖੈਰਾ ਖੁਰਦ ਸਰਦੂਲਗੜ੍ਹ, 95,923,090,69। ਇਸ ਨੰਬਰ ਤੇ ਫੋਨ ਕਰਕੇ ਬੁਲਟ ਤੁਸੀਂ ਖਰੀਦ ਸਕਦੇ ਹੋ। ਤੇ ਅੱਗੇ ਗੱਲ ਕਰਦੇ ਹਾਂ ਨਿਊ ਹੀਰਾ ਕੰਬਾਈਨ ਵਿਕਾਊ ਹੈ, ਲੋਕਲ ਚੱਲੀ ਹੈ, ਪਹਿਲੇ ਨਾ ਆਇਆ, 2010 ਮਾਡਲ ਹੈ, 75% ਟਾਇਰ ਹੈ, ਏਰੀਆ ਸੁਨਾਮ, ਰੇਟ 9,20,000, ਡਿਮਾਂਡ 98,776,25,168। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਗੇ माझी विकाऊ है जी, तीजे सूए सूण वाली, पिछले सूए 16 लीटर दुध दिता सी, रेट 1,40,000, एरिया
ਸੰਗਰੂਰ 6289455893 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ। 14 ਮਰਲੇ ਜਗ੍ਹਾ 'ਚ ਘਰ ਵਿਕਾਊ ਆ, ਉੱਪਰ ਚਵਾਰਾ ਬਣਿਆ, ਮੇਨ ਰੋਡ ਤੇ ਹੈ, ਮੇਨ ਰੋਡ ਮੋਗਾ ਟੂ ਬਰਨਾਲਾ ਰੋਡ, ਪਿੰਡ ਬੁੱਗੀਪੁਰਾ, ਰੇਟ 20,98,034,77,071 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਅੱਗੇ ਗੱਲ ਕਰਦੇ ਹਾਂ ਜੀ। HMT 911 ਟਰੈਕਟਰ ਵਿਕਾਊ 97 ਮਾਡਲ 25% ਟਾਇਰ, ਅਗਲੇ ਨਵੇਂ ਰੇਟ 2,35,000 ਡਿਮਾਂਡ, ਏਰੀਆ 83 MP ਨੰਬਰ 79,749 42,303 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਅੱਗੇ ਜਨ ਗੱਡੀ ਵਿਕਾਊ ਹੈ ਜੀ 2001 ਮਾਡਲ, ਏਰੀਆ ਕਾਦੀਆਂ ਗੁਰਦਾਸਪੁਰ, ਰੇਟ 40,000 85,376 23,978 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ। ਛੋਟਾ ਹਾਥੀ ਵਿਕਾਊ ਆ 2014 ਮਾਡਲ ਹੈ, ਰੇਟ ਹੈ 2,30,000 88,378 00595 ਇਸ ਨੰਬਰ ਤੇ ਫੋਨ ਕਰਕੇ ਛੋਟਾ ਹਾਥੀ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ। ਇਨੋਵਾ ਕ੍ਰਿਸਟਾ ਗੱਡੀ ਵਿਕਾਊ ਆ 2018 ਮਾਡਲ ਹੈ, BX ਮਾਡਲ ਹੈ, ਏਰੀਆ ਕਰਨਾਲ, ਰੇਟ 18 ਲੱਖ 90,533 30,069 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਜੀ ਸਵਰਾਜ 855 ਟਰੈਕਟਰ ਵਿਕਾਊ 96 ਮਾਡਲ ਹੈ, ਰੇਟ 1,80,000 98,141 057 98 ਇਸ ਨੰਬਰ ਤੇ ਫੋਨ ਕਰਕੇ ਸਵਰਾਜ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਅੱਗੇ ਗੱਲ ਕਰਦੇ ਹਾਂ ਜੀ। ਸੋਨਾਲੀਕਾ 35 ਟਰੈਕਟਰ ਵਿਕਾਊ ਆ 2007 ਮਾਡਲ ਹੈ, 540 ਚੱਕਰ PTO, ਡਬਲ ਕਲਚ, 3,25,000 ਰੇਟ 95,309 75,310। ਅੱਗੇ ਗੱਲ ਕਰਦੇ ਸਵਰਾਜ ਟਰੈਕਟਰ ਵਿਕਾਊ 1996 ਮਾਡਲ, ਰੇਟ 1,50,000 98,772 88,016 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ। 15 ਵਿਗੇ ਜ਼ਮੀਨ ਵਿਕਾਊ ਆ ਪਿੰਡ ਦੇ ਨਾਲ ਨੇੜੇ ਮੋਗਾ ਵਿੱਚ, ਮੋਟਰ ਤੇ 12 ਘੰਟੇ ਨਹਿਰ ਦੀ ਬਾਰੀ ਹੈ, ਪੰਜਾਬ ਦੇ ਬਾਰਡਰ ਦੇ ਨਾਲ ਹੈ, ਏਰੀਆ ਜੀ ਪਿੰਡ ਪਤਲੀ ਗੰਗਾਨਗਰ, ਫੋਨ ਨੰਬਰ 97,835,49,962 ਤੁਸੀਂ ਰੇਟ ਵੀ ਫੋਨ ਤੇ ਪਤਾ ਕਰ ਸਕਦੇ ਹੋ। ਦੂਜਾ ਨੰਬਰ 96,604 21,820 ਇਹਨਾਂ ਨੰਬਰਾਂ ਤੇ ਫੋਨ ਕਰਕੇ ਖਰੀਦ ਸਕਦੇ ਹੋ। बस बेटा बस बेटा बस बेटा बस बस बेटा